ਭੇਜੋਗੇ ਉਹ ਇਤਿਹਾਸਿਕ ਗੱਲ ਹੈ ਥੋੜੀ ਥੋੜੀ ਆਪਣੇ ਦਿਮਾਗ ਦੇ ਉੱਤੇ
ਖੁਸ਼ਬੂਆਂ ਦੀ ਕੋਸ਼ਿਸ਼ ਕਰੀਏ, ਉੱਥੋਂ ਇਸ ਤਰ੍ਹਾਂ ਕਰਕੇ ਕਿਤੇ ਸਿਰ ਤੇ ਦੂਜੇ ਪਾਸੇ ਬਹਾਦਰੀ ਦਾ ਕਰ ਲਿਆ, ਕਿਤੇ ਵਿਦਿਅਕ ਖਤ ਵੀ ਦੇਖਣਾ ਕਰ। ਹੁਣ ਇੱਕ ਬਹੁਤ ਵੱਡਾ ਪੰਡਿਤ ਸੀ ਵਿਦਵਾਨ ਮਦਨਮੋਹਨ ਮਾਲਵੀਆ, ਉਹਨੇ ਉੱਥੋਂ ਕਿੱਥੇ ਜਾ ਕੇ ਆਪਣੇ ਯੂਪੀ ਤੋਂ ਆ ਕੇ ਬਿਲਾਸ ਤੋਂ ਇੱਥੋਂ ਕਮੂਰ ਪੇਸ਼ੇ ਤੋਂ ਨੰਗੇ ਪੈਰੀ ਗਿਆ ਉਹ ਆਪਣੇ ਸੰਤ ਬਾਬਾ ਮਸੂਆਂ ਨਾਲ, ਉੱਥੋਂ ਜਾ ਕੇ ਕਹਿੰਦੇ ਜੀ ਤੁਸੀਂ ਜਾ ਕੇ ਤਾਂ ਵੀ ਵਾਲੀ ਗੱਲ ਮਨ ਦੇ ਵਿੱਚ ਹੋਰ ਸੀ ਕਿ ਮਹਾਰਾਜਾ ਨਾਭਾ ਉਹਨਾਂ ਦਾ ਬੜਾ ਸਤਿਕਾਰ ਕਰਦਾ, ਉਹਨਾਂ ਦੇ ਪੈਸੇ ਲੈਣੇ ਮਹਾਰਾਜ ਪੰਜਾਬ ਵਿੱਚ ਪੈਸੇ ਲੈ ਕੇ ਉਹਦੇ ਮੀਂਹ ਪੱਥਰ ਰੱਖ ਲਿਆ ਹੋਰ ਕਿਸੇ ਪਾਸੇ, ਪਰ ਦੂਜੇ ਪਾਸੇ ਖਾਲਸਾ ਯੂਨੀਵਰਸਿਟੀ ਬੜੀ ਵਕੀਲ ਗੁਰੂ ਨਾਨਕ ਦੇਵ ਜੀ ਨੇ ਅਤੇ ਤੀਜੀ ਗੱਲ ਆਪਣੀ ਹੈਗੀ ਆ, ਸਾਨੂੰ ਉਸ ਕਰਕੇ ਇਸ ਚੀਜ਼ ਤੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈਗੀ ਆ। ਤੁਹਾਨੂੰ ਦੋਹਾਂ ਪਾਸਿਆਂ ਦੇ ਉੱਤੇ ਦੋਹਾਂ ਪਾਸੇ ਦੇ ਹਮਲੇ ਹੋ ਰਹੇ ਆ, ਇਹਨੂੰ ਕਿਸੇ ਤਰ੍ਹਾਂ ਚਾਹੇ ਤੁਹਾਡੇ ਨਿਆਣਿਆਂ ਨੂੰ ਦੂਜੇ